साथियों अज अपना अज का विषय है पहला एंग्लो सिख युद्ध। पहला एंग्लो सिख युद्ध जो कि अंग्रेज़ों और सिखों के विचकार लड़िया गया। महाराजा रणजीत सिंह की मौत तो बाद अंग्रेज पंजाब को हथियाण दियाँ पहला ही कोशिशें कर रहे सन। उन्होंने कोशिशों के मद्देनज़र अते लाल सिंह ते तेजा सिंह की गद्दारी की वजह करके या उन्होंने भड़काउण करके एक पहला एंग्लो सिख युद्ध शुरू होता है। पहले एंग्लो सिख युद्ध दियाँ कुल 5 लड़ाइयाँ होंदियां ने। पहली लड़ाई जिहड़ी सीगी मुदकी की लड़ाई। मुदकी की लड़ाई 18 दिसंबर 1845 ईस्वी को शुरू हुई है। मुदकी की लड़ाई 18 दिसंबर 1845 ईस्वी में शुरू हुई। इधर सिखों वाली साइड तो सेनापति लाल सिंह अते अंग्रेज़ों वाली साइड तो ह्यूग गफ इसकी अगवाई कर रहे सन। उस तो बाद मुदकी तो बाद फिरोज शाह की लड़ाई। फिरोज शाह या फेरू शहर दूसरी लड़ाई होती है जी फिरोज शाह या फेरू शहर की लड़ाई जिहड़ी कि 21 दिसंबर 1845 में हुई। 21 दिसंबर 1845 में शुरू। इस विच लाल सिंह ते तेजा सिंह लाल ते तेजा सिंह ये अगवाई कर रहे सन सिखों की ते दूसरी तरफ अंग्रेज़ों की अगवाई लॉर्ड ह्यूग गफ कर रहे सन। पहली लड़ाई भी असी हार गए लाल सिंह की गद्दारी करके। दूसरी लड़ाई भी लाल सिंह ते तेजा सिंह की गद्दारी करके असी हार गए। तीसरी लड़ाई दे विच मुदकी तो बाद फिरोज शाह तो बाद बदोवाल की लड़ाई इसकी अगवाई रणजोत सिंह करता है। रणजोत सिंह इत्थे दस दियां कि इको पहले एंग्लो सिख युद्ध दे विच सिर्फ इको एक लड़ाई सी जिहड़ी कि सिखों ने जीती सी, वो सी बदोवाल की लड़ाई। रणजोत सिंह ने बड़ी बहादुरी दे जोर दिखाए ते रणजोत सिंह की बहादुरी की वजह करके की है सिख इस लड़ाई में जीतन दे विच कामयाब हो गए। फिरोज शाह बदोवाल तो बाद अलीवाल। अलीवाल की लड़ाई विच रणजोत सिंह लड़िया पर रणजोत सिंह ने इत्थे आके रणजोत सिंह ने भी गद्दारी कर दी। तीसरी लड़ाई के विच सिखों के प्रति वफादार सी पर चौथी लड़ाई के विच आउंदे हुंदे रणजोत सिंह ने गद्दारी कर दी, जिस वजह करके की है अलीवाल की लड़ाई भी असी हार गए थे। अलीवाल की लड़ाई के विच जिहड़ी कि 28 जनवरी 1846 ईस्वी में हुई सी। इसकी हैरी स्मिथ अगवाई कर रहा सी अंग्रेज़ों वाली साइड तो। हैरी स्मिथ अंग्रेज़ों वाली साइड तो वो अगवाई कर रहा सी ते अते लास्ट ते जो अखीर की लड़ाई हुई सी पहले एंग्लो सिख युद्ध सी वो सी सबराओ की लड़ाई। सबराओ की लड़ाई जो कि 10 फरवरी 1846 ईस्वी में हुई। इसकी अगवाई भी अंग्रेज़ों वाली साइड तो ह्यूग गफ कर रहा सी। ते सिखों वाली साइड तो लाल सिंह ते तेजा सिंह कर रहे थे। लाल सिंह ते तेजा सिंह। सो पहले एंग्लो सिख युद्ध दी 5 लड़ाइयां हुई। मुदकी की लड़ाई, फिरोज शाह, बदोवाल, अलीवाल ते सबराओ।
ਫਿਰੋਜ਼ ਸ਼ਾਹ ਦਾ ਦੂਸਰਾ ਨਾਮ ਫਿਰੋਜ਼ ਸ਼ਹਿਰ ਦੀ ਲੜਾਈ ਇਸ ਨੂੰ ਕਿਹਾ ਜਾਂਦਾ ਹੈ। ਇਹਨਾਂ ਪੰਜਾਂ ਲੜਾਈਆਂ ਦੇ ਵਿੱਚੋਂ ਸਿਰਫ ਇੱਕੋ ਬੱਦੋਵਾਲ ਦੀ ਲੜਾਈ ਸੀ ਜੋ ਅਸੀਂ ਜਿੱਤੇ ਸੀਗੇ, ਸਿੱਖ ਜਿੱਤੇ ਸੀਗੇ। ਬਾਕੀ ਲੜਾਈਆਂ ਦੇ ਵਿੱਚ ਅੰਗਰੇਜ਼ ਜਿੱਤੇ ਸੀਗੇ। ਅਗਵਾਈ ਜਿਹੜੀ ਸੀ ਉਹ ਲਾਲ ਸਿੰਘ, ਤੇਜਾ ਸਿੰਘ ਤੇ ਰਣਜੋਤ ਸਿੰਘ ਪੂਰੇ ਸਿੱਖ ਯੁੱਧ ਦੇ ਵਿੱਚ ਕਰ ਰਹੇ ਸੀਗੇ ਤੇ ਅੰਗਰੇਜ਼ਾਂ ਵਾਲੀ ਸਾਈਡ ਤੋਂ ਹਿਊ ਗੱਫ ਦੇ ਨਾਲ ਹੈਨਰੀ ਸਮਿਥ ਵੀ ਸੀ, ਲਾਰਡ ਹਾਰਡਿੰਗ ਵੀ ਸੀਗੇ। ਉਹਨਾਂ ਨੇ ਅੰਗਰੇਜ਼ਾਂ ਦੀ ਵੱਲ ਅਗਵਾਈ ਕੀਤੀ। ਪਹਿਲੇ ਐਂਗਲੋ ਸਿੱਖ ਯੁੱਧ ਅਸੀਂ ਹਾਰ ਗਏ, ਜਿਸ ਵਜ੍ਹਾ ਕਰਕੇ ਬਾਅਦ ਵਿੱਚ ਲਾਹੌਰ ਦੀ ਸੰਧੀ ਵੀ ਹੁੰਦੀ ਹੈ। ਲਾਹੌਰ ਦੀ ਸੰਧੀ ਤੋਂ ਬਾਅਦ ਇੱਕ ਸੰਧੀ ਹੋਰ ਵੀ ਹੁੰਦੀ ਹੈ, ਸਹਾਇਕ ਸੰਧੀ ਵੀ ਹੁੰਦੀ ਹੈ। ਸਹਾਇਕ ਸੰਧੀ ਤੋਂ ਬਾਅਦ ਇੱਕ ਸੰਧੀ ਪੈਰੋਵਾਲ ਦੀ ਸੰਧੀ ਵੀ ਹੁੰਦੀ ਹੈ, ਜਿਹੜੀ ਕਿ 16 ਦਸੰਬਰ 1846 ਈਸਵੀ ਨੂੰ ਹੋਈ ਸੀ। ਸਿਰਫ ਆਪਾਂ ਅੱਜ ਪਹਿਲੇ ਐਂਗਲੋ ਸਿੱਖ ਯੁੱਧ ਤੇ ਡਿਸਕਸ਼ਨ ਕਰ ਰਹੇ ਹਾਂ। ਇੱਥੇ 2-4 ਪ੍ਰਸ਼ਨ ਹੋਰ ਬਣਦੇ ਨੇ। ਸਭ ਤੋਂ ਪਹਿਲਾ ਪ੍ਰਸ਼ਨ ਹੈ ਕਿ ਪਹਿਲੇ ਐਂਗਲੋ ਸਿੱਖ ਯੁੱਧ ਦੇ ਸਮੇਂ ਪੰਜਾਬ ਦਾ ਮਹਾਰਾਜਾ ਜਾਂ ਲਾਹੌਰ ਦਰਬਾਰ ਦਾ ਮਹਾਰਾਜਾ ਕੌਣ ਸੀ? ਤਾਂ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਦਲੀਪ ਸਿੰਘ ਉਸ ਸਮੇਂ ਪੰਜਾਬ ਦਾ ਮਹਾਰਾਜਾ ਸੀ। ਦੂਸਰਾ ਪ੍ਰਸ਼ਨ ਇੱਥੇ ਇਹ ਬਣਦਾ ਹੈ ਵੀ ਜਿਸ ਸਮੇਂ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਉਸ ਸਮੇਂ ਵਾਇਸਰਾਏ ਕੌਣ ਸੀ? ਉਸ ਸਮੇਂ ਵਾਇਸਰਾਏ ਲਾਰਡ ਹਾਰਡਿੰਗ ਸੀਗਾ। ਧਿਆਨ ਦਿਓ ਜੀ, ਦੂਸਰੇ ਐਂਗਲੋ ਸਿੱਖ ਯੁੱਧ ਦੇ ਸਮੇਂ ਡਲਹੌਜੀ ਸੀ, ਪਰ ਪਹਿਲੇ ਐਂਗਲੋ ਸਿੱਖ ਯੁੱਧ ਦੇ ਸਮੇਂ ਹਿਊ ਗੱਫ ਜਿਸ ਨੇ ਅਗਵਾਈ ਕੀਤੀ ਸੀ ਅਤੇ ਜੋ ਵਾਇਸਰਾਏ ਸੀ ਉਹ ਲਾਰਡ ਹਾਰਡਿੰਗ ਸੀਗਾ। ਕਿਸ ਵਜ੍ਹਾ ਕਰਕੇ ਅਸੀਂ ਕਿਸ ਦੀ ਵਜ੍ਹਾ ਕਰਕੇ ਹਾਰੇ ਸੀ? ਉਹ ਸੀ ਲਾਲ ਸਿੰਘ ਤੇ ਤੇਜਾ ਸਿੰਘ ਦੀ ਗੱਦਾਰੀ ਕਰਕੇ। ਕਿਹੜੀ ਲੜਾਈ ਜਿੱਤੇ ਸੀ? ਬੱਦੋਵਾਲ ਦੀ ਤੀਸਰੀ ਲੜਾਈ ਸੀ, ਉਹ ਅਸੀਂ ਜਿੱਤੇ ਸੀ ਤੇ ਰਣਜੋਤ ਸਿੰਘ ਨੇ ਜਿਤਵਾਈ ਸੀਗੀ। ਇੱਥੇ ਆਪਣਾ ਲਗਭਗ ਇਹ ਜੋ ਟੌਪਿਕ ਹੈ ਪਹਿਲਾ ਐਂਗਲੋ ਸਿੱਖ ਯੁੱਧ ਜਾਂ ਉਸ ਦੀਆਂ ਘਟਨਾਵਾਂ ਇਹ ਖਤਮ ਹੋ ਚੁੱਕਿਆ ਹੈ ਜੀ। ਇਸ ਤੋਂ ਇਲਾਵਾ ਕੁਝ ਛੋਟੇ ਪ੍ਰਸ਼ਨ ਨੇ। ਉਹਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ ਵੀ ਐਂਗਲੋ ਸਿੱਖ ਯੁੱਧ ਦੀ ਸ਼ੁਰੂਆਤ ਕਦੋਂ ਹੁੰਦੀ ਹੈ? ਤਾਂ 18 ਦਸੰਬਰ 1845 ਈਸਵੀ ਨੂੰ ਪਹਿਲਾ ਐਂਗਲੋ ਸਿੱਖ ਯੁੱਧ ਸ਼ੁਰੂ ਹੁੰਦਾ ਹੈ। ਇਸ ਦੀ ਪਹਿਲੀ ਲੜਾਈ ਕਦੋਂ ਹੋਈ? 18 ਦਸੰਬਰ 1845 ਨੂੰ ਤੇ ਅਖੀਰੀ ਲੜਾਈ ਕਦੋਂ ਹੋਈ ਸੀ? 10 ਫਰਵਰੀ 1846 ਈਸਵੀ। ਇਸ ਦੇ ਹਾਰ ਦਾ ਕਾਰਨ ਸੀਗਾ ਸਿੱਖ ਜੋ ਲੀਡਰ ਸੀ ਜਾਂ ਸੈਨਾ ਨਾਇਕ ਸੀ ਉਹਨਾਂ ਦੀ ਗੱਦਾਰੀ ਵਜ੍ਹਾ ਕਰਕੇ ਅਸੀਂ ਹਾਰ ਗਏ ਸੀ। ਸੋ ਪਿਆਰੇ ਸਾਥੀਓ, ਤੁਸੀਂ ਇਸ ਟੌਪਿਕ ਨੂੰ ਦੇਖਿਆ, ਟੌਪਿਕ ਨੂੰ ਸੁਣਿਆ ਤੇ ਇਸ ਨਾਲ ਸੰਬੰਧਿਤ ਸਾਰੇ ਕੁਐਸਚਨ ਜੋ ਆਪਾਂ ਡਿਸਕਸ ਕੀਤੇ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਟੌਪਿਕ ਨਾਲ ਸੰਬੰਧਿਤ ਸਾਰੇ ਕੁਐਸਚਨਾਂ ਦੇ ਜਵਾਬ ਮਿਲ ਗਏ ਹੋਣਗੇ। ਜੇਕਰ ਫਿਰ ਵੀ ਕਿਸੇ ਸਾਥੀ ਦਾ ਵਿਦਿਆਰਥੀ ਸਾਥੀ ਦਾ ਕੋਈ ਕੁਐਸਚਨ ਹੈ ਤਾਂ ਉਹ ਕਿਰਪਾ ਕਰਕੇ ਕਮੈਂਟ ਦੇ ਵਿੱਚ ਜ਼ਰੂਰ ਲਿਖ ਦੇਣ। ਜੇਕਰ ਇਸ ਦੇ ਵਿੱਚ ਰਿਕਵਰ ਨਹੀਂ ਹੋਇਆ ਤਾਂ ਉਸ ਨੂੰ YouTube ਦੇ ਵਿੱਚ ਕਮੈਂਟ ਦੇ ਵਿੱਚ ਉਸ ਦਾ ਆਨਸਰ ਦੇ ਦਿੱਤਾ ਜਾਏਗਾ। ਧੰਨਵਾਦ।